ओंकार वाहिगुरु जी की फतह। गुरमुख जन्म सवार दरगह चलिया, श्री गुरमुख प्रकाश अर्थात ब्रह्म ज्ञानी संत सुंदर सिंह जी सचखंड वासी ਪਿੰਡਰਾਂ ਵਾਲਿਆਂ ਦਾ ਅਨੁਭਵ ਸਰੂਪ ਪਰਮਾਰਥ ਹੈ ਸਤਨਾਮ ਵਾਹਿਗੁਰੂ। ਦਾਸਨ ਦਾਸ ਗੁਰਬਚਨ ਸਿੰਘ ਖਾਲਸਾ, ਗੁਰਦੁਆਰਾ ਅਖੰਡ ਪ੍ਰਕਾਸ਼, ਪਿੰਡਰ ਕਲਾਂ। ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਪਿੰਡਰਾਂ ਵਾਲਿਆਂ ਦੇ ਨਾਮ ਨਾਮੀ ਤੋਂ ਸਾਰਾ ਸਿੱਖ ਜਗਤ ਜਾਣੂ ਹੈ, ਫਿਰ ਵੀ ਇਸ ਪੁਸਤਕ ਦੇ ਕਰਤਾ ਹੋਣ ਦੇ ਨਾਤੇ ਆਪ ਪਾਠਕਾਂ ਨੂੰ ਉਹਨਾਂ ਦੀ ਜਾਣ ਪਛਾਣ ਕਰਾਉਣੀ ਜ਼ਰੂਰੀ ਸਮਝਦਾ ਹਾਂ। ਆਪ ਦਾ ਜਨਮ ਮਾਘ ਦੀ ਪੁੰਨਿਆ ਫੱਗਣ ਦੀ ਸੰਗਰਾਂਦ 1959 ਬਿਕਰਮੀ ਦਿਨ ਬੁੱਧਵਾਰ ਨੂੰ ਸੁਬਾ ਅੰਮ੍ਰਿਤ ਵੇਲੇ 2:30 ਵਜੇ ਪਿੰਡ ਅਖਾੜਾ ਤਹਿਸੀਲ ਜਗਰਾਓਂ ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਆਪ ਜੀ ਦੇ ਪਿਤਾ ਸਤਿਕਾਰਯੋਗ ਬਾਬਾ ਰੂੜ ਸਿੰਘ ਜੀ ਨਾਮ ਬਾਣੀ ਦੇ ਰਸੀਏ ਪੂਰਨ ਗੁਰਸਿੱਖ ਫੌਜ ਵਿਚ ਗ੍ਰੰਥੀ ਸਨ ਤੇ ਸਤਿਕਾਰਯੋਗ ਮਾਤਾ ਆਨੰਦ ਕੌਰ ਜੀ ਗੁਰਬਾਣੀ ਦੇ ਨਿਤਨੇਮ ਤੇ ਸਿੱਖੀ ਸ਼ਰਧਾ ਚ ਮਸਤ ਰਹਿੰਦੇ ਸਨ। ਆਪ ਜੀ ਦੇ ਤਾਇਆ ਬਾਬਾ ਕਾਹਨ ਸਿੰਘ ਜੀ ਗੁਰਮਤ ਵਿਦਿਆ ਦੇ ਜਾਣੂ ਤੇ ਆਪਣੇ ਸਮੇਂ ਦੇ ਗੁਰਮਤ ਸੰਗੀਤ ਦੇ ਮਹਾਨ ਗੰਧਰਵ ਸਨ। ਮਾਤਾ ਪਿਤਾ ਅਤੇ ਤਾਇਆ ਜੀ ਦੀ ਜ਼ਿੰਦਗੀ ਦਾ ਪ੍ਰਤੱਖ ਅਸਰ ਆਪ ਜੀ ਦੀ ਜ਼ਿੰਦਗੀ ਚੋਂ ਵੇਖਿਆ ਜਾ ਸਕਦਾ ਹੈ। ਆਪ ਦਾ ਸੁਭਾਅ ਬਚਪਨ ਤੋਂ ਹੀ ਗੰਭੀਰ, ਨਰਮ, ਸੰਕੋਚਵਾਂ, ਸ਼ਾਂਤ ਤੇ ਸਰਲ ਸੀ। ਗੁਰਮਤਿ ਦੀ ਮੁੱਢਲੀ ਵਿਦਿਆ ਪਿਤਾ ਜੀ ਤੇ ਤਾਇਆ ਜੀ ਤੋਂ ਪੜ੍ਹੀ। ਆਪ ਦੇ ਵੱਡੇ ਭਰਾਤਾ ਭਾਈ ਹਜ਼ਾਰਾ ਸਿੰਘ ਜੀ ਢੇਰ ਚਿਰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਅਤੇ ਕੁਝ ਸਮਾਂ ਆਪ ਨਿਹੰਗ ਸਿੰਘਾਂ ਵਿਚ ਰਹੇ ਹਨ। ਸ਼੍ਰੀਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲਿਆਂ ਪਾਸ ਆਉਣ ਤੋਂ ਬਾਅਦ ਆਪ ਜੀ ਦੀ ਜ਼ਿੰਦਗੀ ਮੁਨੱਵਰ ਹੋ ਕੇ ਇਕ ਚਮਕਦਾ ਸੂਰਜ ਬਣ ਗਈ। ਕਾਵਿ ਲਿਖਣ ਦਾ ਸ਼ੌਕ ਮੁੜ ਤੋਂ ਹੀ ਸੀ। ਪੜਨ ਵਿਚ ਤੇ ਕਥਾ ਕਰਨ ਵਿਚ ਆਪਣੀ ਤੀਖਣ ਬੁੱਧੀ ਤੇ ਪ੍ਰਤਿਭਾ ਦੇ ਕਾਰਨ ਆਪ ਸਾਰੇ ਵਿਦਿਆਰਥੀਆਂ ਵਿਚ ਮੋਹਰੀ ਸਨ। ਗੁਰਬਾਣੀ ਦੇ ਨਿਤਨੇਮ, ਸਿਮਰਨ, ਸ਼ਰਧਾ, ਪ੍ਰੇਮ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਤੇ ਅਦਬ ਦਾ ਸਦਕਾ ਸੰਤਾਂ ਦੀ ਆਪ ਤੇ ਮਿਹਰ ਤੇ ਪੂਰਨ ਪ੍ਰਸੰਨਤਾ ਸੀ। ਆਪ ਨੂੰ ਯੋਗ ਸਮਝ ਕੇ ਆਪਣੇ ਵਾਲੀ ਡਿਊਟੀ ਸੰਭਾਲ ਦਿੱਤੀ। ਇਸ ਵੇਲੇ ਆਪ ਦੀ ਸ਼ਖਸੀਅਤ ਗੁਰਮਤਿ ਵਿਦਿਆ ਦੇ ਇਕ ਜੰਗਮ ਕਾਲਜ ਦਾ ਰੂਪ ਧਾਰਨ ਕਰ ਗਈ ਹੈ। ਆਪ 100 ਤੋਂ ਵਧੀਕ ਤਿਆਰ ਬਰ ਤਿਆਰ ਵਿਦਿਆਰਥੀ ਸਿੰਘਾਂ ਦਾ ਜਥਾ ਲੈ ਕੇ ਹਿੰਦੁਸਤਾਨ ਦੇ ਕੋਨੇ ਕੋਨੇ ਵਿਚ ਪਹੁੰਚ ਕੇ ਗੁਰਮਤਿ ਪ੍ਰਚਾਰ ਦੀ ਵਰਖਾ ਕਰ ਰਹੇ। ਆਪ ਪੰਜਾਬ ਦੇ ਸ਼ਹਿਰਾਂ ਤੋਂ ਛੁੱਟ ਦਿੱਲੀ, ਕਾਨਪੁਰ, ਪਟਨਾ ਸਾਹਿਬ, ਕਲਕੱਤਾ, ਹਜ਼ੂਰ ਸਾਹਿਬ ਤੇ ਬੰਬਈ ਵਰਗੇ ਥਾਵਾਂ ਤੇ ਜਥੇ ਸਮੇਤ ਕਈ ਵਾਰ ਪਹੁੰਚੇ। ਆਪ ਪੰਥ ਦੀ ਮਹਾਨ ਸ਼ਖਸੀਅਤ ਕਹਿਣੀ ਤੇ ਕਰਨੀ ਦੇ ਸੂਰੇ ਸਨ। ਵਿਖਾਵੇ ਨਾਲੋਂ ਅਸਲੀ ਜ਼ਿੰਦਗੀ ਨੂੰ ਵਧੇਰੇ ਪਸੰਦ ਕਰਦੇ ਸਨ। ਸਦਾ ਹਸਮੁਖ ਤੇ ਚੜ੍ਹਦੀ ਕਲਾ ਦੇ ਵਾਸੀ ਸਨ। ਆਗੂ ਬਣਨ ਤੋਂ ਸੰਕੋਚਦੇ ਪਰ ਪਿੱਛੇ ਹੋ ਕੇ ਨਿੱਗਰ ਪੰਥਕ ਸੇਵਾ ਵਿਚ ਜੁਟੇ ਰਹਿੰਦੇ ਸਨ। ਗੁਰਮਤ ਵਿਦਿਆ ਦੇ ਆਪ ਪੰਡਿਤ ਕਹੇ ਜਾ ਸਕਦੇ ਹਨ। ਆਪ ਪਾਸੋਂ ਹਜ਼ਾਰਾਂ ਦੀ ਗਿਣਤੀ ਵਿਚ ਸਿੰਘ ਪੜ ਕੇ ਗਏ। ਆਪ ਨੇ ਕੇਵਲ ਦਿਮਾਗੀ ਇਲਮ ਹੀ ਨਹੀਂ ਸਗੋਂ ਸੰਗੀਆਂ ਨੂੰ ਅਮਲੀ ਜੀਵਨ ਦੇ ਸਾਂਚੇ ਵਿਚ ਟਾਲਿਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਜਾਣ ਪਛਾਣ ਕਿਰਪਾਲ ਸਿੰਘ ਗ੍ਰੰਥੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਲਿਖੀ ਗਈ ਹੈ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗ੍ਰੰਥ ਸ੍ਰੀ ਗੁਰਮੁਖ ਪ੍ਰਕਾਸ਼ ਮੰਗਲ ਸ੍ਰੀ ਅਕਾਲ ਪੁਰਖ ਜੀ ਕਾ ਸਵਈਆ। ਆਦਿ ਅਨੰਤ ਅਪਾਰ ਕਿਰਪਾ ਨਿਧ ਵਾਹਿਗੁਰੂ ਸਤ ਰੂਪ ਸੁਹਾਈ। ਦੇਸ ਨ ਕਾਲ ਨ ਵਸਤੂ ਪ੍ਰਸ਼ੇਦ ਨ ਗੁਣਾਤੀਤ ਸਦਾ ਸੁਖਦਾਈ। ਰੂਪ ਨ ਰੰਗ ਹੈ ਏਕ ਅਨਾਹਤ ਕਾਟ ਨ ਬਾਡ ਨ ਅੰਤ ਨ ਜਾਈ। ਪਾਰ ਬ੍ਰਹਮ ਗੁਰੂ ਸਰਬਾਤਮ ਬੰਧਨ ਕੈ ਦੁਖ ਦੁੰਦ ਮਿਟਾਈ। ਪਾਰ ਬ੍ਰਹਮ ਗੁਰੂ ਸਰਬਾਤਮਾ ਬੰਧਨ ਕੈ ਦੁਖ ਦੁੰਦ ਮਿਟਾਈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀਰਘ ਤ੍ਰਿਭੰਗੀ ਛੰਦ। ਗੁਰ ਨਿਰੰਕਾਰੀ ਮੈਂ ਬਲਿਹਾਰੀ ਆਬ ਨਿਆਰੀ ਆਦਿ ਸਤੇ ਸਤਾਦ ਅਨਾਦੀ ਖੁਦ ਪ੍ਰਕਾਸੀ ਸਰਬ ਨਿਵਾਸੀ ਜਾਉ ਜਤੇ। ਕਾਮ ਕਟਈਆ ਮੋਹ ਚਕਈਆ ਕ੍ਰੋਧ ਬਦਈਆ ਲੋਭ ਹਤੇ। ਅਹੰ ਵਿਧੁੰਸਣ ਮਾਨ ਪ੍ਰਧੁੰਸਣ ਮਾਏ ਅਕਰਖਣ ਸੰਤ ਰਤੇ। ਸਭ ਜਗ ਤਾਰਕ ਪਾਪਨ ਟਾਰਕ ਸਤ ਉਬਾਰਕ ਰੂਪ ਅਤੇ। ਜੈ ਜੈ ਗੁਰੂ ਨਾਨਕ ਸਭ ਸੁਖ ਦਾਨਕ ਦਵੈਤ ਕੋ ਹਾਨਕ ਏਕ ਪਤੇ। ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਕਵਿਤ। ਗੁਰ ਅੰਗਦ ਅਪਾਰ ਸਦ ਆਪ ਕਰਤਾਰ ਤੁਮ ਏਕ ਨਿਰਵਕਾਰ ਮਹਾਰੂਪ ਪ੍ਰਕਾਸੀ ਹੈ। ਪ੍ਰੇਮ ਲੇਵਲੀਨ ਪ੍ਰਭੂ ਗਿਆਨ ਸੁਖ ਸਿੰਧ ਸਭੂ ਮਹਾਬਖ ਸਿੰਧ ਗੁਰ ਆਪ ਅਬਨਾਸੀ ਹੈ। ਅਜਰ ਜਰਨ ਵਾਰੇ ਰੂਪ ਰੰਗ ਨਹੀਂ ਜਾਰੇ ਸਤ ਚੇਤਨ ਪਿਆਰੇ ਜਗ ਚਿਤ ਕੇ ਬਿਲਾਸੀ ਹੈ। ਗਿਨੇ ਨਭ ਬੀਚ ਤਾਰੇ ਤਾਰੇ ਗੁਰ ਸਿੱਖ ਪਾਰੇ ਗਿਨੇ ਨਹੀਂ ਜਾਏ ਸਾਰੇ ਨਮੋ ਸੁਖ ਰਾਸੀ ਹੈ। ਸਤਿਗੁਰੂ ਅਮਰਦਾਸ ਜੀ ਮਹਾਰਾਜ ਕਵਿਤ। ਜਗਤ ਕੋ ਕੀਆ ਪਾਰ ਗਰੀਬਾਂ ਕੋ ਲਿਆ ਉਬਾਰ ਕਾਮ ਕ੍ਰੋਧ ਦਿੱਤੇ ਮਾਰ ਅਮਰ ਦਿਆਰ ਜੀ। ਰਾਜੇ ਆਏ ਬਣੇ ਦਾਸ ਪ੍ਰੇਮੀ ਸਦ ਸਿੱਖ ਪਾਸ ਭਗਤੀ ਪ੍ਰੇਮ ਵਾਸ ਅਜਰ ਅਪਾਰ ਜੀ। ਦਵੈਤ ਤੇ ਭਰਮ ਚੱਕ ਪੰਗਤ ਬਿਠਾਈ ਇੱਕ ਆਪ ਰੂਪ ਸਾਰੇ ਤੱਕ ਕੀਆ ਤੈ ਪਿਆਰ ਜੀ। ਧੰਨ ਗੁਰੂ ਅਮਰ ਜੀ ਰੂਪ ਹਰ ਅਜਰ ਜੀ ਬ੍ਰਹਮ ਬੋਧ ਸਾਗਰ ਜੀ ਨਮੋ ਸੁਖਵਾਰ ਜੀ। ਸਤਿਗੁਰੂ ਰਾਮਦਾਸ ਜੀ ਮਹਾਰਾਜ ਸਵਈਆ। ਰਾਮਦਾਸ ਗੁਰੂ ਸੁਖ ਰਾਸ ਸਹਾਇਕ ਆਤਮ ਸੁਧ ਕੋ ਬੋਧ ਕਰਈਆ। ਸਰਣ ਬਿਨਾ ਭਵ ਸਿੰਧ ਸੋ ਲਾਗਤ ਤੇਨ ਖੁਰੰਗ ਸਮ ਸਾਮ ਲੰਘਈਆ। ਪ੍ਰੇਮ ਅਕਾਦ ਗਿਆਨ ਅਗਾਦ ਹੈ ਹੇ ਗੁਰ ਆਪ ਹਿਰਦੈ ਘਰ ਕਈਆ।
तारनहार उबारनहार सदा कर बंदन दास सहैया। सतगुरु अर्जन देव जी महाराज कबित। अर्जन गुरुदेव मान अद्वै अखंड पान दिया सत नाम दान बोध उदय कीन है। जीव अज्ञान पाए माया ने स्वाय नींद आप गुरु परम को खंड खंड दीन है। आप सब रूप तारे चेष्टा करत वारे सब होते हो न्यारे अचरज पीन है। कहूं जीव ईस आहे आपे आप रूप कहे लीला है न्यारी नमो होए लेव लीन है। सतगुरु हर गोबिंद जी महाराज सवैया। हर गोबिंद सिंह गुरु सुखदायक दुष्टन मिर्गन काट निहारे ज्ञान प्रकाशक आप अनासक दास सहायक मैं बलिहारे। नाम उचारत संत उबारत एक ब्रह्म मैं बोध सिखारे। तन गुरु खट भेद बखानत बंदत है मुख देव विचारे। सतगुरु हर राय जी महाराज। रंक विसाल किए हैं पुपाल कृपाल गुरु हर राय महाना। बाणी अदब सिखावन कारण चोट सही मत जान ठिकाना। नाम वाहे गुरु दीन दयाल सो आत्म एक सोई भगवाना। अचुत रूप सदा सुखदायक बंधन कह देह नाम को दाना। श्री सतगुरु हर कृष्ण जी महाराज। सस बंधना छंद। हर कृष्ण दयालु सख्त बिसालू करता पालू एक तू ही। बैस किशोरा ज्ञान अमोरा नासक चोरा टेक मुही। रज तम टारी सतो किनारी सेवक तारी पावहारी। न कोय सहाई बिपता माही रखक ताही गुरवारी। शिव आद त्यावे अंत न पावे महिमा पावे सर्व सोही। ब्रह्मा विष्णु जापत कृष्ण बावन जिसन नमस्तुही। सतगुरु तेग बहादुर जी महाराज। सस बंदना छंद। तेग बहादुर सबके कादर सिमरै हादर होवत है। अजमत पारी नाहे दिखारी कहर उचारी जोवत है। भ्रम मटैया धर्म सिखैया सर्व समैया आप प्रभु। वैराग स्वरूपा प्रेम अनुपा ज्ञान के पूपा थाप सबु। सांत सहायक दुष्ट दबायक कर्म कंडायक खोवत है। नौवें साहिब चरित अजायब नेम निभाहिब सोहिवत है। सतगुरु गुरु गोबिंद सिंह जी महाराज कवित। श्री गुरु गोबिंद सिंह तांग लगी बिंद बिंद वार देव जिंद जिंद वेख ला दीदार में। श्री गुरु गोबिंद सिंह तांग लगी बिंद बिंद वार देव जिंद जिंद वेख ला दीदार में। दीद ने बिछाई करा मन तन बेच तरा सरदा सेज जीव मरा जावा बलिहार में। बल ते हमारा मन आवो कदे चिदा कन लेवो कंठ लाए जान पर उपकार में। ब्रह्म बोध दाते गुरु प्रेम बीर रस पुरु न्यारा ते सर्व उरु नामो करतार में। एक कड़ी जोग साम नारे नारी हैन जम तेरे बिना कौन मम सुनिए दयाल जी। खाने है पत्थर सान पीने बेख रस आन रचना बगीचे हान अस माम हाल जी। सेज है कटारी जिवें सोवना मरन इवें पहनना मसान तीवें तीर फूल माल जी। भोग सम बिस्टा के पारा खंड मिस्टा के तेरी बिना दृष्टा के दर्श दिखाल जी। जोग पे सोए रहा तूर दीप भूत लहा ज्ञान वाली पाती स्यों गुरु जी चितार दा। अखां दी ललाई संधा सोबर विछाए दिंदा अंगन अचंचल दा पलंग सवार दा। हृदय दी उमंग होई नैन नीर बह जोई
ਸਤਿਗੁਰ ਦੁੱਖ ਕੋਈ ਚਰਨ ਪਖਾਲਦਾ ਤਨ ਗੁਰੂ ਦਰਸ਼ਨ ਦੇਵਣ ਅਨਾਥਾ ਜਨ ਹਿਰਦੇ ਮਦ ਵਸੇ ਕੰਨ ਆਪਣਾ ਦਿਖਾਰਦਾ ਮੁਖ ਵਿਚ ਘਾਸ ਮੇਰੇ ਪੱਲਾ ਗਲ ਵਿਚ ਫੇਰੇ ਦਰਸ਼ਨ ਕੀ ਤਾਂਗ ਤੇਰੇ ਦਾਨ ਗੁਰੂ ਦੀ ਜੀ ਹੈ ਮੁਖ ਵਿਚ ਘਾਸ ਮੇਰੇ ਪੱਲਾ ਗਲ ਵਿਚ ਫੇਰੇ ਦਰਸ਼ਨ ਦੀ ਤਾਂਗ ਤੇਰੇ ਦਾਨ ਗੁਰੂ ਦੀ ਜੀ ਹੈ ਇਹੋ ਮੇਰੀ ਇੱਛ ਗੁਰੂ ਕਾਮਨਾ ਸਰਬ ਪੁਰੂ ਨਾਮ ਲਿਵ ਲਾਏ ਤੁਰੂ ਪ੍ਰੇਮ ਰਸ ਪੀਜੀ ਹੈ ਚਾਰ ਯੁਗ ਫੇਰ ਹੋਏ ਅਜੇ ਨਾ ਦਰਸ ਜੋਏ ਸਦਾ ਪ੍ਰਕਾਸ਼ ਲੋਏ ਕੈਸੇ ਕਹਿ ਭਤੀਜੀ ਹੈ ਬਾਜ ਤੇ ਸਵਾਰ ਸੋਏ ਕਲ ਗੀ ਪ੍ਰਕਾਸ਼ ਮੋਹੇ ਬਾਰ ਬਾਰ ਬੰਦ ਦੋਏ ਦਰਸ਼ਨ ਕੀਜੀ ਹੈ ਹਿਰਦੇ ਕੇ ਨਿਵਾਸੀ ਗੁਰੂ ਸਰਬ ਵਿਆਪੀ ਆਪ ਸੂਖਮ ਸਥੂਲ ਰੂਪ ਆਪੇ ਤੁਮ ਧਾਰਿਆ ਕਹੂ ਪ੍ਰੇਮ ਰੰਗ ਨੰਗੇ ਬੀਰ ਰਸ ਪੂਰ ਚੰਗੇ ਹੋਏ ਕੇ ਜਗਤ ਗੁਰੂ ਜਗ ਤਾਈ ਵਾਰਿਆ ਵਾਹਿਗੁਰੂ ਰੂਪ ਧਰਾ ਸੰਗਤਾਂ ਨਿਹਾਲ ਕਰਾ ਨਿਤ ਨਿਤ ਦਰਸ਼ਨਾਂ ਨੂੰ ਜਾਵਾ ਬਲਿਹਾਰਿਆ ਨਿਰਗੁਣ ਸਰਗੁਣ ਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਹਉਮੈ ਮਿਟੇ ਨਾਮ ਮਿਲੇ ਨਦਰੀ ਪਿਆਰਿਆ ਨਿਰਗੁਣ ਸਰਗੁਣ ਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਹਉਮੈ ਮਿਟੇ ਨਾਮ ਮਿਲੇ ਨਦਰੀ ਪਿਆਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਬਿਤ ਬ੍ਰਹਮਾ ਵਿਸ਼ਨ ਤੇ ਮਹੇਸ਼ ਜਿਸ ਖੋਜਦੇ ਨੇ ਕ੍ਰਿਸ਼ਨ ਤੇ ਰਾਮ ਗੁਣ ਕਰੇ ਵਖਿਆਨ ਹੈ ਨਰ ਸਿੰਘ ਕਲਕੀ ਤੇ ਬਾਵਨ ਪਰਸ ਰਾਮ ਗੋਰਖ ਸੇ ਸਿੱਧ ਜਿਸ ਲੋਚਦੇ ਧਿਆਨ ਹੈ ਦੱਤਾਤ੍ਰੇਉ ਰਿਖੀ ਮੁਨੀ ਲੋਮਸ ਕਪਲ ਜੈਸੇ ਪੈਕੰਬਰ ਤੇ ਰਵ ਸਸ ਚਾਹੇ ਜਿਸ ਗਿਆਨ ਹੈ ਸੋਈ ਨਿਰਾਤਾਰ ਗੁਰੂ ਗ੍ਰੰਥ ਜੀ ਕੋ ਰੂਪ ਧਾਰ ਨਾਮ ਨਾਮੀ ਅਪੇਦ ਹੋਏ ਦਰਸ਼ਨ ਦਾਨ ਹੈ ਸ੍ਰੀ ਗੁਰੂ ਨਾਨਕ ਦੇ ਦਰੂਪ ਦੇ ਸਮੇਸ਼ ਗੁਰੂ ਪੰਜ ਪਿਆਰੇ ਦੁਆਰਾ ਪੰਥ ਖਾਲਸਾ ਸਜਾਇਆ ਹੈ ਸਤ ਗੁਰੂ ਗ੍ਰੰਥ ਰੂਪ ਆਪ ਦਾ ਬਣਾਏ ਗੁਰਾਂ ਸਾਰੇ ਜਗ ਤਾਈ ਪੱਲਾ ਬਾਣੀ ਦਾ ਫੜਾਇਆ ਹੈ ਬਾਣੀ ਨੂੰ ਕਮਾਏ ਸਿੱਖ ਸੰਤ ਪ੍ਰਗਟ ਪਏ ਸਤ ਗੁਰ ਸ਼ਬਦ ਕੁਰਿਦ ਮੈਂ ਵਸਾਇਆ ਹੈ ਬਾਣੀ ਰੂਪ ਗੁਰੂ ਪਏ ਬਾਣੀ ਸਤ ਗੁਰੂ ਅਹੇ ਹੋਏ ਕੇ ਪ੍ਰਤੱਖ ਗੁਰਾਂ ਦਰਸ ਦਿਖਾਇਆ ਹੈ ਬਾਣੀ ਰੂਪ ਗੁਰੂ ਪਏ ਬਾਣੀ ਸਤ ਗੁਰੂ ਅਹੇ ਹੋਏ ਕੇ ਪ੍ਰਤੱਖ ਗੁਰਾਂ ਦਰਸ ਦਿਖਾਇਆ ਹੈ ਦੋਹਰਾ ਕਲ ਅਗਿਆਨ ਅੰਧੇਰ ਹੈ ਸਭ ਨਰ ਡੂਬਤ ਜਾਹੇ ਬੋਹਿਤ ਗੁਰੂ ਗ੍ਰੰਥ ਜੀ ਖੇਵਟ ਸਬਦ ਤਰਾਹੇ ਗੁਰੂ ਗ੍ਰੰਥ ਜੀ ਗੁਰੂ ਹੈ ਗੁਰ ਨਾਨਕ ਕੋ ਰੂਪ ਪਿਆਰ ਧਰੈ ਗੁਰ ਸ਼ਬਦ ਮੈਂ ਹੋਮੈ ਨਾਸੈ ਭੂਪ ਦਰ ਦਰਸ਼ਨ ਸਹਿਜੈ ਹੋਵੈ ਮੁਕਤ ਬਿਕੁੰਠ ਤਿਆਗ ਜਲ ਜਿਉ ਮਿਰ ਜਲ ਕਹਿ ਵਿਖੈ ਬ੍ਰਹਮ ਮਿਲੈ ਵਡ ਭਾਗ ਪਾਰ ਬ੍ਰਹਮ ਨਾਨਕ ਗੁਰੂ ਗੁਰ ਗੋਬਿੰਦ ਸਿੰਘ ਆਪ ਸ੍ਰੀ ਗੁਰੂ ਗ੍ਰੰਥ ਜੀ ਜੋਤ ਮੈਂ ਬੰਧਨ ਕੋਟ ਅਲਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਤ ਸੰਗਤ ਖਾਲਸਾ ਪੰਥ ਕਬਿਤ ਵਾਹਿਗੁਰੂ ਕਾ ਖਾਲਸਾ ਸੰਗਤ ਬਣਾਈ ਗੁਰਾਂ ਮਨ ਮਤ ਤਿਆਗ ਗੁਰਮਤ ਲਿਵ ਲਾਈ ਹੈ ਸ਼ਸਤਰ ਸਜਾਏ ਤਨ ਰੱਖਿਆ ਦੀਨਨ ਕਰੈ ਹਿਰਦੇ ਗੁਰੂ ਨਾਮ ਧਰੇ ਸਦਾ ਸੁਖਦਾਈ ਹੈ ਆਪਾ ਨਾ ਜਨਾਵੇ ਇੱਕੋ ਸਤ ਗੁਰੂ ਭਾਵੇ ਜਿਨ ਦੁਸ਼ਟਨ ਕਪਾਵੇ ਮਨ ਰਾਖੇ ਨਿਰਮਾਈ ਹੈ ਅੱਠੋ ਪੈਰ ਬਿਸਰੇ ਨਾ ਵਾਹਿਗੁਰੂ ਪ੍ਰੇਮ ਸਦਾ
ऐसे गुरु खालसे को बंदना मैं गाई है। प्यारे दया सिंह जी, धर्म सिंह सूरबीर, हिम्मत सिंह जी, मोहकम सिंह जानिए, भाई साहिब सिंह जी प्यारे, पंज खालसा हैं, सीस वार हूं मेट पए ब्रह्म ज्ञानिए, साहिब अजीत सिंह, साहिब जुझार सिंह, जोरावर सिंह जी ते फतेह सिंह मानिए, चार साहिबजादे चाली मुख ते शहीद सिंह, भाई बुढ़ा साहिब आदि बंदना मैं गानिए, क्रहता तो बच रहे कारण की रहनी रहे, बानी नित नेमी सिंह खालसा सुजान है, नाम अभ्यासी होना प्रेम प्रतीत रचे, पूर्ण प्रकाश जो हृदय प्रगटान है, बिन अकाल माने नाहे आंख तरे आने नाहे, होए अपरोक ज्ञान एक रस ज्ञान है, अंतर बाहर अनहद लेव लागी जाहे, वाहे गुरु रस पिने आपा बेसारान है, भगत कबीर नाम देव रविदास तन्ना, बेनी तर लोचन फरीद जी पछानी है, परमानंद रामानंद पीकन ते पीपा सैन, सूरदास जय देव सदना जी मानी है, आदि अंत मद माहे होए हैन होए जोई, सब संत भगत सिंह लिव लाई जानी है, सबना को वार वार बंधना है कर जोर, सीस तर पर तर प्रेम सिखी दानी है, सबना को वार वार बंधना है कर जोर, सीस तर पर तर प्रेम सिखी दानी है, दोहरा कीन कमाई शब्द जह आत्म ब्रित टिकाए, तेन सब गुरु प्यारिया नमस्कार धर पाए, वाहे गुरु पूर्ण लखे जीव भाव बिसराए, मन इंद्रे तन जीतिया प्रेम हृदय अधकाए, कबित खालसा स्वरूप गुर चेला पए आप प्रभ, सब गुर पाई मिल कीता फुरमान है, अमृत छकाए नाम लिव जोड़ी आप गुरु, सत रूप बोध दीन आप भगवान है, सत नाम सत ज्ञान पार ब्रह्म एक ध्यान, पंच कोश परे तिन गुण तजवान है, देह अभिमान मेट संगत जनाए आप, बंधन मुक्त नमो रूप प्रगटान है, दोहरा गुरु पंत को बंदना पुन पुन सीस निभाए, सत संगत गुर खालसा जीवन मुक्त दिसाए, निर्गुण सरगुण रूप एक सत संगत ते पाए, वाहे गुरु जी का खालसा फतेह वाहे गुरु गाए, वाहे गुरु जी का खालसा वाहे गुरु जी की फतेह। ब्रह्म विद्या दाते संत ज्ञानी सुंदर सिंह जी साहिब, कबित रहनी वाले संतन की ढूंड कीती देश देश, कहनी वाले मिले नहीं, रहनी को प्यार है, रहनी वाले संतन की ढूंड कीती देश देश, कहनी वाले मिले नहीं, रहनी को प्यार है, भजन में रंगे जेड़े ब्रह्म को ना बोध कहें, ब्रह्म रूप ज्ञान वाले तार नाना तार है, नाम रस पिने होए ब्रह्म ज्ञान सोहे, नाम रस पिने होए ब्रह्म ज्ञान सोहे, लभ्या ना कोई कीती खोज मैं अपार है, नाम रस पिने होए
ब्रह्म ज्ञान सोहे लभ्या ना कोई कीती खोज मैं अपार है फिरत फिरत पेटे सिंह महापुन जागे ब्रह्म बोध दाते नाम रंग एक सार है फिरत फिरत पेटे सिंह महापुन जागे ब्रह्म बुद्ध दाते नाम रंग एक सार है आए साम जोई सुध हृदय तार कर बुद्ध आए साम जोई सुध आए साम जेडे शरण आए जोई सुध ओही सुध होए हृदय तार कर बुद्ध हो गए पर बुद्ध नहीं सहसा पछानिए सुंदर मृग राजना सोहना संत जी का सुंदर मृग राजना सोहना संत जी का गुरु ग्रंथ जी की कथा कीर्तन गानी है सुंदर मृग राजना सोहना संत जी का गुरु ग्रंथ जी की कथा कीर्तन गानी है एक एक तुक माहे पढ़ दे परम तोड़ आत्मा ज्ञान नाम परचा महानी है एक एक तुक माहे पढ़ दे परम तोड़ आत्मा ज्ञान नाम परचा महानी है त्रैगुण अतीत देस देंदे हैं दिखाए चट त्रैगुण अतीत देस देंदे हैं दिखाए चट सुने कथा आए मन रुके शांत पानी है सुधा के तड़ाग हूँ के चंदन के बाग हूँ के प्रेमियों के राग हूँ के सुर तरसानी है रोशन दिमाग हूँ के सूरज चिराग हूँ के तीव्र विराग हूँ के शांत रजतानी है करुणा के सागर हूँ जगत उजागर हूँ करुणा के सागर हूँ जगत उजागर हूँ शुभ गुण आगर हूँ बंधन कहानी है तत हूँ के बेते हूँ के भगती के चेते हूँ के जग सिंध सेते हूँ के संत सुख दानी है तत हूँ के बेते हूँ के भगती के चेते हूँ के जग सिंध सेते हूँ के संत सुख दानी है सवैया शांत स्वरूप अनूप पुरातन तात न काहे पदार्थ आही कौन द्यो उपमा तेह की को जा जग पीतर दिसत नाही सत तरे संतोख तरे अत प्रेम परे सुख सिंध समाही सत तरे संतोख तरे अत प्रेम परे सुख सिंध समाही ब्रित सदा एक चिंतन चेतन जा जग को ना तरंग उठाही दोहरा सुंदर हर परमात्मा नाम प्रेम दा तार ब्रह्म ज्ञान मोको दियो नमस्कार सुख कार वाहिगुरु जी का खालसा वाहिगुरु जी की फतेह अमृत नाम दी महिमा अमृत नाम दी महिमा कवित वाहिगुरु अगम अगोध अगाध जोई वाहिगुरु अगम अगोचर अगाध जोई ताहे को बखाने गुरु अमृत नाम है वाहिगुरु अगम अगोचर अगाध जोई ताहे को बखाने गुरु अमृत नाम है जा को ना आधार जग हूं मैं कछ जान्यो जाए जो सब जग को आधार आप राम है जो ना प्रकाशमान होत खट जोत हूं ते जो ना प्रकाशमान होत खट जोत हूं ते जाहि ते प्रकाशमान जग जोत ताम है जोई अज अकर अविनाशी आद अंत बिन जोई अज अकर अविनाशी आद अंत बिन अचरज चेतन
ਗਿਆਨ ਅਭਰਾਮ ਹੈ। ਵਾਹਿਗੁਰੂ ਆਪ ਹੀ ਅਖਾਮ ਦਾ ਸੋ ਜੋਤ ਰੂਪ, ਸਤਿਗੁਰੂ ਸਬਦੀ ਹੀ ਪਾਈਐ ਸੱਚ ਸੋਏ ਹੈ। ਵਾਹਿਗੁਰੂ ਆਪ ਹੀ ਅਖਾਮ ਦਾ ਸੋ ਜੋਤ ਰੂਪ, ਸਤਿਗੁਰੂ ਸਬਦੀ ਹੀ ਪਾਈਐ ਸੱਚ ਸੋਏ ਹੈ। ਵਾਹਿਗੁਰੂ ਆਪ ਜੋ ਜੋਤ ਸਰੂਪ ਅਖਵਾਉਂਦਾ, ਸਤਿਗੁਰ ਸ਼ਬਦੀ ਹੀ ਪਾਈਐ ਸੱਚ ਸੋਏ ਹੈ। ਵਾਹਿਗੁਰੂ ਸਿਫਤ ਸਲਾਹੇ ਗੁਰਮੁਖ ਬੂਝੈ, ਸੱਚ ਬਾਣੀ ਸਾਥ ਸੱਚ ਰੂਪ ਪਾਵੈ ਲੋਏ ਹੈ। ਵਾਹਿਗੁਰੂ ਜਾਪ ਕਰ ਵਾਹਿਗੁਰੂ ਪਾਈ ਅਤ, ਮਸਤਕ ਲੇਖ ਲਿਖੇ ਪ੍ਰਾਪਤ ਸੋ ਹੋਈ ਹੈ। ਵਾਹਿਗੁਰੂ ਜਾਪ ਕਰ ਵਾਹਿਗੁਰੂ ਪਾਈਅਤ, ਮਸਤਕ ਲੇਖ ਲਿਖੇ ਪ੍ਰਾਪਤ ਸੋ ਹੋਏ ਹੈ। ਵਾਹਿਗੁਰੂ ਸ਼ਬਦ ਇਸ ਰਸਨਾ ਸੁਹਾਈਅਤ, ਪੂਰੇ ਭਾਗ ਨਾਮ ਪਾਵੈ ਆਏ ਨਰ ਕੋਈ ਹੈ। ਵਾਹਿਗੁਰੂ ਸ਼ਬਦ ਸੇ ਰਸਨਾ ਸੁਹਾਈਅਤ, ਰਸਨਾ ਸੁਹਦੀ ਹੈ ਵਾਹਿਗੁਰੂ ਸ਼ਬਦ ਦੇ ਨਾਲ, ਪੂਰੇ ਭਾਗ ਨਾਮ ਪਾਵੈ ਆਏ ਨਰ ਕੋਈ ਹੈ। ਪੂਰੇ ਭਾਗਾਂ ਦੇ ਨਾਲ ਕੋਈ ਨਰ ਪਾਉਂਦਾ ਹੈ। ਦੋਹਰਾ ਨਿਰਗੁਣ ਸਰਗੁਣ ਰੂਪ ਜੋ, ਤਾਂ ਕੋ ਪ੍ਰਾਪਤ ਦੇਤ, ਨਾਮ ਅੰਮ੍ਰਿਤ ਜੋ ਪੀਵਤੇ, ਅਭੇਦ ਰੂਪ ਨਿਰਖੇਤ, ਕੋਟ ਜਨਮ ਕੇ ਵਿਛੜੇ, ਮੇਲੇ ਤੁਰਤ ਅਕਾਲ, ਮਨ ਰਸ ਲਿਵ ਲਾਗੈ ਜਬੈ, ਪਾਵੈ ਰੂਪ ਰਸਾਰ, ਨਦਰ ਕਰੇ ਨਾ ਵਿਸਰੈ, ਵਾਹਿਗੁਰੂ ਗੁਰਮੰਤ, ਗੂੰਗੈ ਜੋ ਗੁੜ ਖਾਇਆ, ਅਕਥ ਕਥਾ ਬੇਅੰਤ, ਨਦਰ ਕਰੇ ਨਾ ਵਿਸਰੈ, ਵਾਹਿਗੁਰੂ ਗੁਰਮੰਤ, ਗੂੰਗੈ ਜਿਉ ਗੁੜ ਖਾਇਆ, ਅਕਥ ਕਥਾ ਬੇਅੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰਮੁਖ ਪ੍ਰਕਾਸ਼ ਰਚਨ ਦਾ ਕਾਰਨ। ਕਵਿਉ ਵਾਚ ਸਵਈਆ, ਸ੍ਰੀ ਹਜੂਰ ਸਦਾ ਸਚਖੰਡ, ਸੋ ਬੈਠੋ ਹੁਤੋ ਗੁਰ ਧਿਆਨ ਲਗਾਈ। ਸ੍ਰੀ ਹਜੂਰ ਸਦਾ ਸਚਖੰਡ, ਸੋ ਬੈਠੋ ਹੁਤੋ ਗੁਰ ਧਿਆਨ ਲਗਾਈ। ਨਾਮ ਪ੍ਰੇਮ ਪ੍ਰਵਾਹ ਵਹਿਓ ਮਨ, ਗਿਆਨ ਸਰੂਪ ਮੈਂ ਬਿਰਤ ਟਿਕਾਈ। ਤ੍ਰਿਪੁਟੀ ਭੇਦ ਅਖੰਡ ਗੁਰੂ ਹਰ, ਆਪਣੋ ਰੂਪ ਦਿਓ ਚਮਕਾਈ। ਸੋਏ ਰੂਪ ਵਸਿਓ ਨਹਿ ਧਿਆਨ ਛੁਟਿਓ, ਸੋਏ ਰੂਪ ਵਸਿਓ ਨਹਿ ਧਿਆਨ ਛੁਟਿਓ, ਮਨ ਕੀ ਗਿਣਤੀ ਸਗਲੀ ਬਿਸਰਾਈ। ਸੋਈ ਰੂਪ ਵਸਿਓ ਨਹਿ ਧਿਆਨ ਛੁਟਿਓ, ਮਨ ਕੀ ਗਿਣਤੀ ਸਗਲੀ ਬਿਸਰਾਈ। ਤਬ ਏਕ ਪ੍ਰਕਾਸ਼ ਅਖੰਡ ਪਇਓ, ਧੁਨ ਇਕ ਅੰਕਾਰ ਰਹੀ ਸੁਖਦਾਈ। ਤਬ ਏਕ ਪ੍ਰਕਾਸ਼ ਅਖੰਡ ਪਇਓ, ਧੁਨ ਇਕ ਅੰਕਾਰ ਰਹੀ ਸੁਖਦਾਈ। ਗੁਰਮੁਖ ਸਿੱਖ ਭਏ ਜਗਤਾਰਕ, ਕੀਨ ਭਲੇ ਉਪਕਾਰ ਕਮਾਈ। ਦੇਹ ਉਪਦੇਸ਼ ਕੀਏ ਜਗ ਪਾਰ, ਦੇਹ ਉਪਦੇਸ਼ ਕੀਏ ਜਗ ਪਾਰ, ਸੋ ਸੇਵਾ ਪ੍ਰੇਮ ਕਰੇ ਹਰ ਖਾਈ। ਗਿਆਨ ਧਿਆਨ ਪ੍ਰੇਮ ਗੁਰੂ ਘਰ, ਤਾਰ ਗਰੀਬੀ ਸ਼ਕਤ ਦਿਖਾਈ। ਪੰਚ ਬਿਕਾਰ ਜਿੱਤੇ ਜਿਨ ਹੂੰ, ਪੰਚ ਬਿਕਾਰ ਜਿੱਤੇ ਜਿਨ ਹੂੰ, ਸਤ ਦਇਆ ਕਰ ਪੰਚ ਸਹਾਈ। ਪੰਚ ਬਿਖੈ ਖਿਨ ਚੂਰ ਕਰੇ ਜਿਨ, ਪੰਚ ਬਿਖੈ ਖਿਨ ਚੂਰ ਕਰੇ ਜਿਨ, ਪੰਚੋ ਤਤ ਕੀ ਰਹਿਤ ਰਖਾਈ। ਪੰਚ ਕਕਾਰ ਧਰੇ ਤਨ ਰਾਜਤ, ਪੰਚ ਕੁਰੈਤਾ ਤਿਆਗ ਸਦਾਈ। ਪੰਚ ਕਕਾਰ ਧਰੇ ਤਨ ਰਾਜਤ, ਪੰਚ ਕੁਰੈਤਾ ਤਿਆਗ ਸਦਾਈ। ਪੰਚਨ ਅੰਮ੍ਰਿਤ ਪਾਨ ਕਰੇ ਸਿੰਘ, ਵਾਹਿਗੁਰੂ ਇਕ ਲੈ ਜਿਨ ਪਾਈ। ਮਨ ਜੀਤ ਪ੍ਰਾਣ ਜਿੱਤੇ ਜਿਨ ਹੂੰ, ਮਨ ਜੀਤ ਪ੍ਰਾਣ ਜਿੱਤੇ ਜਿਨ ਹੂੰ, ਅਰ ਇੰਦਰਨ ਕੀ ਕਰਕੇ ਤਕਰਾਈ। ਮਨ ਜੀਤ ਪ੍ਰਾਣ ਜਿੱਤੇ ਜਿਨ ਹੂੰ, ਅਰ ਇੰਦਰਨ ਕੀ ਕਰਕੇ ਤਕਰਾਈ। ਸੁਧ ਸਰੂਪ ਲਖਿਓ ਨਿਜ ਆਪ ਕੋ, ਹਉਮੈ ਡਾਇਣ ਮਾਰ ਮੁਕਾਈ। ਸੁਧ ਸਰੂਪ ਲਖਿਓ
ਨਿਜ ਆਪ ਕੋ ਆਪਣੇ ਆਪ ਨੂੰ ਹਉਮੈ ਡਾਇਣ ਮਾਰ ਮੁਕਾਈ, ਹਉਮੈ ਡਾਇਣ ਖਤਮ ਕਰਤੀ ਮਾਰ ਮੁਕਾਈ। ਦੇਹ ਉਪਦੇਸ਼ ਗੁਰੂ ਕਰ ਕੋ, ਓ ਆਪ ਕੋ ਦਾਸਨ ਦਾਸ ਕਹਾਈ। ਦੇਹ ਉਪਦੇਸ਼ ਗੁਰੂ ਕਰ ਕੋ, ਓ ਆਪਨ ਕੋ ਦਾਸਨ ਦਾਸ ਕਹਾਈ। ਆਪਣੇ ਆਪ ਨੂੰ ਦਾਸਾਂ ਦਾ ਦਾਸ ਅਖਵਾਇਆ। ਲੱਖਾਂ ਪ੍ਰਾਣੀਆਂ ਨਾਮ ਜਪਾਇ ਕੇ ਅੰਮ੍ਰਿਤ ਦੇ ਕੀਏ ਗੁਰ ਪਾਈ। ਐਸੇ ਪਰ ਉਪਕਾਰੀ ਪਿਆਰੇ ਸਿੰਘ ਜੋ, ਤਾਹੇ ਕੋ ਜੀਵਨ ਪ੍ਰਕਾਸ਼ ਅਧਾਰਾ। ਗੁਰਮੁਖ ਸਿੱਖ ਹੋਵਤ ਜੈਸੇ ਹੈ, ਤੈ ਸਹੀ ਚੋਜ ਕਹੋ ਮਨਵਾਰਾ। ਹਰ ਦਾਸਨ ਕੀ ਜੋ ਹੈ ਸਿਫਤੀ ਜਗ, ਸੋ ਅਕਾਲ ਜੀ ਕੋ ਜਸ ਪਾਰਾ। ਹਰ ਦਾਸਨ ਕੀ ਜੋ ਹੈ ਸਿਫਤੀ ਜਗ, ਸੋ ਅਕਾਲ ਜੀ ਕੋ ਜਸ ਪਾਰਾ। ਮਨ ਸਰੋਤਾ ਬਣਾਏ ਕਹੋ ਸੁਣੋ ਮਨ, ਮਨ ਸਰੋਤਾ ਬਣਾਏ ਕਹੋ ਸੁਣੋ ਮਨ, ਸੰਗਤ ਕੋ ਸੁਖ ਦੇਵਨ ਵਾਰਾ। ਸੰਗਤ ਕੋ ਸੁਖ ਦੇਵਨ ਵਾਰਾ ਦੋਹਰਾ। ਗੁਰਬਿਨ ਕੋਰ ਅੰਧਾਰ ਜੋ, ਕਹੇ ਹੋ ਆਦ ਉਚਾਰ। ਜਗ ਦੁਖੀ ਪਿਖ ਆਏ ਹੈ ਨਿਰੰਕਾਰ ਆਕਾਰ। ਕਾਰਨ ਗੁਰ ਅਵਤਾਰ ਕੋ, ਪ੍ਰਿਥਮੈ ਕਹੋ ਬਨਾਏ। ਦਸ ਗੁਰ ਕਥਾ ਸੰਕੋਚ ਤੇ, ਸੂਤਰ ਰੂਪ ਅਲਾਏ। ਨਾਮ ਲੇਹੋ ਗੁਰ ਕਥਾ ਕੋ, ਕਰ ਨਾ ਸਕੋ ਵਿਸਥਾਰ। ਸ਼ੇਸ਼ ਸਾਰਦਾ ਥਕਤ ਰਹੇ ਅੰਤ ਨਾ ਪਾਰਾ ਵਾਰ। ਗੁਰੂ ਗ੍ਰੰਥ ਗੁਰਤਾ ਕਹੋ ਪੰਚ ਖਾਲਸਾ ਹਾਲ। ਕਹੇ ਹੋ ਸਭੈ ਸੰਕੋਚ ਤੇ, ਬੁੱਧ ਤੁਛ ਮਮ ਬਾਲ। ਆਗੇ ਕਥਾ ਸ੍ਰੀ ਸੰਤ ਕੀ, ਬਰਨੋ ਜਿਉ ਮਤ ਦੇ। ਬਾਲ ਜੁਬਾ ਕੇ ਬਿਲਾਸ ਜੋ, ਜਿਉ ਜਿਉ ਸਿਖਿਆ ਲੇ। ਪਰ ਉਪਕਾਰ ਜੋ ਬਹੁ ਕਰੇ, ਵਿਦਿਆ ਤਪ ਜਿਉ ਸੇਵ। ਦਰਸ਼ਨ ਪਾਏ ਨਾਮ ਪ੍ਰੈ, ਸੱਚ ਖੰਡ ਗਮ ਨੇਵ। ਆਪ ਜਪਿਓ ਜਾ ਪਾਇਓ, ਸਤ ਸੰਗਤ ਮੈਂ ਨਾਮ। ਪ੍ਰਸ਼ਨ ਉੱਤਰ ਕਰ ਭਲੇ, ਕਰਨੀ ਸੁਖ ਕੀ ਤਾਮ। ਗੁਰੂ ਬਚਨ ਪਾਲਿਓ ਨਹੀਂ, ਸਿੰਘ ਮਨ ਕੋ ਨਹੀਂ ਮਾਰ। ਗੁਰਬਚਨ ਸਿੰਘ ਕੀ ਬੇਨਤੀ, ਲਾਜ ਤੋਹੇ ਨਿਰੰਕਾਰ। ਗੁਰਬਚਨ ਸਿੰਘ ਕੀ ਬੇਨਤੀ, ਲਾਜ ਤੋਹੇ ਨਿਰੰਕਾਰ। ਸ੍ਰੀ ਗੁਰਮੁਖ ਪ੍ਰਕਾਸ਼ ਗ੍ਰੰਥੇ ਮੰਗਲਾਚਰਨ ਨਾਮ ਮਹਾਤਮ ਕਾਰਨ ਗ੍ਰੰਥ ਰਚਨ ਪ੍ਰਸੰਗ ਵਰਣਨ ਪ੍ਰਥਮ ਧਿਆਇ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਅਵਤਾਰ ਧਾਰਨ ਦਾ ਕਾਰਨ ਦੋਹਰਾ। ਨਿਰਗੁਣ ਸਰਗੁਣ ਏਕ ਪ੍ਰਭ, ਏਕ ਅੰਕਾਰ ਅਕਾਰ। ਜਗ ਰਚਨਾ ਕਹਿ ਬਿਧ ਰਚੀ, ਆਪੇ ਜਾਣ ਸਾਰ। ਏਕ ਰੂਪ ਤੇ ਹੋਇ ਰਹਿਓ, ਆਪੇ ਰੂਪ ਅਨੇਕ। ਜਲ ਤਰੰਗ ਵਤ ਖੇਲ ਹੈ, ਅਨਕ ਰੰਗ ਤੇ ਏਕ। ਸਤ ਸ੍ਰੀ ਅਕਾਲ ਕੋ, ਭੇਦ ਨ ਪਾਇਓ ਜਾਏ। ਅੰਤਰ ਏਕੋ ਆਪ ਹੈ, ਬਾਹਰ ਅਨੇਕ ਦਿਸਾਏ। ਪ੍ਰਗਟ ਗੁਪਤਾ ਆਪ ਹੈ, ਤਨ ਮਨ ਜਗ ਮੈਂ ਏਕ। ਸਵੈ ਅਨੁਭਵ ਪ੍ਰਕਾਸ਼ ਮੈਂ, ਏਕੋ ਏਕ ਵਿਵੇਕ। ਵਾਹਿਗੁਰੂ ਬਿਨ ਜਗਤ ਮੈਂ, ਔਰ ਨ ਕੋਈ ਸਾਰ। ਆਪੇ ਆਪੋ ਵਰਤਦਾ, ਆਪੇ ਪੇਖਣ ਹਾਰ। ਚੌਪਈ ਆਪੇ ਤ੍ਰਿਗੁਣ ਤਤ ਉਪਾਏ, ਚਾਰੇ ਖਾਣੀ ਜੀਵ ਰਚਾਏ। ਜਾਗ੍ਰਤ ਸੁਪਨ ਸੁਖੋਪਤ ਕੀਨੀ, ਤੁਰਿਆ ਪਦ ਨਿਰਲੇਪਤਾ ਚੀਨੀ। ਚਾਰ ਯੁਗ ਮਰਿਆਦਾ ਥਾਪੀ, ਆਪੇ ਸਭ ਮੈਂ
रहयो व्यापी धर्म अधर्म दो उपजाए नाना मत जगत प्रगटाए आप लेप सदा प्रभ रहयो ब्रह्म देव मैं जीव सो दहयो जो दृष्टि तावत पा सारा एहो माया मन को बिस्तारा सत जोग जोग करत नर नारी यो लख बरसा उम्र गुजारी कोई गुरमुख लिव हर लावे सो सच में तिरता को पावे त्रेते जग करत सब राजा जोद होत माया के साजा जो गुरमत को हृदय वसावे विरला मोख मुक्त को पावे द्वापर पूजा पाहन सेवै पर तन पर नारी हर लेवै विरला हर की कथा बखानै पावन मुक्त सोई बिद जानै कलयुग कालख सब को लागी नाम बिना क्यों सुध को भागी नाम साथ को प्रीत न लावै अनक कर्म करते दुख पावै सूदर बामणी नारी कीनी बैस छत्रनी क्रीड़ा चीनी ब्राह्मण सूदरनी रंगराते छत्री बैसानी मद माते देव पितर सस सूर मुनीशर अपनी देही मान ईशर एक ब्रह्म की भगत त्यागी आप अपनी पूजा जागी अत दुरचार पयो कलमाही शास्त्र सिमरत बाद कराही साख अवर्ण न्याय दै कोटी विसेखक मीमासा नह जोटी पतंजल विदांत परस्पर भेदा वेद कर्म उपासना खेदा सब दुनिया ने धर्म त्यागा कह तक कहो पाप मन लागा कर की नार संग प्रीत न करही नारपति संग नेहो न तरही सब मत वर्ण आसर मन माही साच धर्म कहूं पाइयत नाही जति कहावे सत के काचे चाहे चंडाली के संगराचे सती कहात सोई जग माही बिरछ बने नर संग बहु चाही सिद्धनाथ पैकंबर पीरा गौस कुतुब औलिए मीरा अतर्म फैलियो सबके माही उल्टी बाढ़ खेत ज्यों खाही पुराण भेद सिमरत है फाही भेखी साध सम चोर तकाही इलना कुकर काउ जठे इलना कुकर काउ जठेरे माने प्रूपूत प्रेत बहुतेरे पिए तमाखू चरस शराबा खावे मास पाप चितलाथा कन्या भैन का पैसा लेही गऊ गरीब मारे दुख देही गंग बनारस मक्के काहू पूजा सुनत छापे लाहू किस किस पेख पखंड वखानो इतने ते सब ही मन मानो जोर शरा के हिंद दुखानी देवी देव लुके डरमानी धरती धर्म तीर हल चाली सब विचार फसे रिद खाली राजे कसाई छुरी कुचाली देह गरीबा कंठ उठाली घर घर झूठ अमस्या होई साच चंद की जोत न लोई महमूद गजनवी हिंद दुखाई बहु लख ब्राह्मण कतल कराई कासम मुहम्मद कुतुब दीना मंदिर तोड़ मसीता कीना फिरोज शाह अलाओ दीना कोट दिज मारे सुख दीना 20,000 हिंदू की नारी टके टके मुल बेची सारी अयोध्या 30,000 दिजोतम साड़े अग्नि लाए महोतम कांसी 30 सहांसर कतला यो हिंदवान नास कर सकला शहाबदीन
ते शमशखाने लाखो हिंदू कतल कराने अलाउद्दीन खिलजी नरकाए लोधी सिकंदर जुल्म कमाए जलालुद्दीन गऊआ बहु मारे हिंदन के मुख मास बंधारे कंस केस जो रावण थिए इतने पाप सो करना सकिए माटी के बर्तन कर दीने घोड़े असवार खोहे सब लीने आम कतल करते मत मंदे बहुते जुल्म होते हैं हिंदे सुंदर नर नारी बहु बाला पकड़ तुर्क कीने तत्काला वस्त्र विभूखन रहन न देई धर्मी ने जीवत अब के राजपूत डोले ले मिलही क्षत्रिय शस्त्र नाहे उथलही पहाड़ी राजे पए अधीनी प्रजा दुखी तुरका ने कीनी हिंदू अंधे पाओ न ज्ञाना पत्थर पूजा मैं लपटाना कायर सूरमता सब नासी एक त्याग अनेक मनासी जोगी कन पाटे सब जेते सरेड़े आद लुटे जगते ते देवी देवना रखिया करही रोए रोए पुकार उचर ही सब अवतार मनाए सो ताके रिखी मुनि नहीं बौड़े आके बिन करतार को राखा नाही काकी शरण गहो मन माही काने तुर्क ज्ञान ते हीने सब मैं अल्लाह नूर ना चीने तरस गरीबा पर नह कर ही जोर से दीन बदावन कर ही जुल्म मिटावन हेत अकाला कीन विचार प्रगटो कल काला अंतर जामी सब किस जाना जो जग में वर्त नह छाना दोहरा धरती धर्म बे बल पे गए ब्रह्मा पास आज कह हमरे वस नहीं विष्णु चलो आवास चौपई ब्रह्मा आद देवते तीसा धरती धर्म मिले संग ईसा इंद्र अर देवते बिंद्रा सुन दुख व्याकल पे रविंदा सुन शंकर तीरज मन खोवा धरती धर्म आप दुख रोवा पहुंचे खीर समुंदर तीरा बिना पनत बो होए अधीरा रोए पुकार तर देवन कीनी जागे बिशन प्रगट दे चीनी सब हूं मिलके बंधन कीनी को दुख हुआ कहो परबीनी धरती धर्म अज न आलाया जुर्म होत कल मैं समुदाया तिसे नृत्य के को बैना धरती धर्म होए जिम चैना बिशन कहा सुनिए दिज राई तेई अवतार तरे पव जाई मैं चौबीसो कर अवतारा कल अंत कल की तन तारा त्वै सहता करो बनाई अब हमरो बस चलत न काई बहुत भयानक पाप कमाई सुन धरती तब बिने अलाई अब मैं पलखिन रह न सकाई किम मेरा दुख काटिया जाई जुल्मी राजे बहुत पए हैं हर नाकश ते अदक जाए हैं श्री बिशन आज को समझावा हमरा जोर न चलत बतावा मैंने वर्त के बेद अब करो इतनो बल आप मद न निहरो कल का जोर पयो पव माही बिन अकाल को रखक नाही तिसे आगे बिनती हम करिये तरा धर्म को सुखी निहरिये शिव मस्ताने बचन बखाना हम तो विष्ण तो हे प्रभ जाना अवर अकाल कौन है ठौरी कहो बात मोको सच सौरी विष्ण हसे कह सुनो महेशा कोट रचे मुझते जगतेशा रोम रोम जय विष्णु कोटा शिव आज रचे बेअंत अतोटा
ਸਭ ਥਾਂ ਵਿਆਪਕ ਆਪਣਾ ਕਰਤਾ, ਸਭ ਕੋ ਦੇਖੇ ਅਦਿਸ਼ਟ ਸੋ ਵਰਤਾ। ਸ਼ਿਵ ਤਾਂ ਕੋ ਮਾਨੇ ਹੋਏ ਸ਼ਾਂਤਾ, ਜਪੋ ਨਾਮ ਤਾਂ ਹੋਏ ਵਿਖਿਆਤਾ। ਸ਼ਿਵ ਸੁਨ ਸ੍ਰੀ ਅਕਾਲ ਕੋ ਮਾਨਾ, ਬ੍ਰਹਮਾ ਸ਼ਰਧਾ ਮੈਂ ਲਪਟਾਨਾ। ਸਭ ਦੇਵਤੇ ਪ੍ਰੇਮ ਮੈਂ ਮਗਨਾ, ਵਿਸ਼ਨੂ ਪ੍ਰੇਮ ਅਖੰਡ ਸੋ ਲਗਨਾ। ਦੋਹਰਾ ਕੋਟ ਖੰਡ ਬ੍ਰਹਿਮੰਡ ਜਹੈ, ਫੁਰਨੇ ਸਾਥ ਬਨਾਏ, ਹਮ ਸਭ ਖੂ ਕਾ ਗੁਰਸੋ, ਆਪ ਅਲੇਪ ਰਹਾਏ। ਜਹਾਂ ਪ੍ਰੇਮ ਤੇ ਸਿਮਰੀਐ, ਤੈ ਥਾਂ ਪ੍ਰਗਟੈ ਆਪ। ਪ੍ਰੀਤ ਕਰੋ ਅਕਾਲ ਕੀ, ਸਭ ਜਗ ਮੈਂ ਪ੍ਰਤਾਪ। ਸਭ ਦੇਵਨ ਮਿਲ ਅਸ ਕਹਾ, ਕਰ ਜੋਰੇ ਤਰ ਧਿਆਨ। ਵਿਸਨ ਕਰੋ ਅਰਦਾਸ ਤੁਮ, ਹਮ ਪੀ ਹੋਏ ਸੰਵਿਧਾਨ। ਸਭ ਦੇਵਨ ਮਿਲ ਅਸ ਕਹਾ, ਕਰ ਜੋਰੇ ਤਰ ਧਿਆਨ। ਵਿਸ਼ਨ ਕਰੋ ਅਰਦਾਸ ਤੁਮ, ਹਮ ਪੀ ਹੋਏ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਸ੍ਰੀ ਵਿਸ਼ਨੂੰ ਜੀ ਨੇ ਅਰਦਾਸ ਕੀਤੀ, ਚੌਪਈ ਸ੍ਰੀ ਵਿਸ਼ਨ ਬੇਨਤੀ ਬਹੁ ਕਰਹੀ, ਵਾਰ ਵਾਰ ਉਸਤਤ ਬਚ ਰਹੀ। ਹੇ ਪ੍ਰਭ ਜਗ ਕੇ ਕਾਰਣ ਆਪੇ, ਸਰਬ ਰੂਪ ਜਗ ਮੈਂ ਤੁਮ ਥਾਪੇ। ਏਕ ਓਂਕਾਰ ਅਕਾਲ ਅਜਨਮਾ, ਜੁਗ ਜੁਗ ਬਿਰਧ ਰੱਖੇ ਸਦ ਧਰਮਾ। ਦੇਵ ਅਨੇਕ ਰਚੇ ਬ੍ਰਹਿਮੰਡਾ, ਲਾਖ ਆਕਾਸ਼ ਪਤਾਲ ਤੇ ਖੰਡਾ। ਨੇਤ ਨੇਤ ਰਿਖ ਮੁਨ ਸਭ ਕਰਹੀ, ਧਿਆਨ ਅਨੇਕ ਕਲਪ ਜੁਗ ਤਰਹੀ। ਕਿਸੈ ਕਰਮ ਕਰ ਪਾਈਅਤ ਨਾਹੀ, ਭਗਤ ਵਸ ਇਹੋ ਬਿਰਧ ਸਦਾ ਹੀ। ਵਾਰੰਵਾਰ ਬੰਦਨਾ ਮੇਰੀ, ਦਰਸ਼ਨ ਦੇਹੋ ਦੀਨ ਹਮ ਹੇਰੀ। ਦੀਨ ਨਾਮ ਸੁਨ ਹੋਤ ਦਯਾਲਾ, ਪਤਿਤ ਪਾਵਨ ਤੁਮ ਬਿਰਧ ਨਿਰਾਲਾ। ਚੇਤਨ ਦਵੈਤ ਬਿਨਾ ਪਾਰ ਬ੍ਰਹਮਾ, ਰੋਗ ਕਟੈ ਪਖ ਦੇਵੋ ਧਰਮਾ। ਅਮਰ ਆਪ ਕੇ ਦਾਸ ਸਦਾਈ, ਰਵਿਆ ਰੂਪ ਸਭ ਮੈਂ ਪ੍ਰਗਟਾਈ। ਅਰਜ਼ਾਂ ਸੁਣਤੇ ਦੀਨ ਦਯਾਲਾ, ਸਭ ਪ੍ਰਕਾਸ਼ੈ ਮਨ ਕਿਰਪਾਲਾ। ਹਰ ਜਨ ਕੋ ਰਾਜਾ ਖਿਨ ਕਰਈ, ਅੰਧਕਾਰ ਅਗਿਆਨੈ ਹਰਈ। ਤਿਆਗੀ ਬੜੇ ਦਿਲਾਵਰ ਸਾਈ, ਧਰਤੀ ਰੱਖਕ ਸੁਧ ਅਮਾਈ। ਗਿਆਨ ਧਿਆਨ ਤੇ ਪ੍ਰੇਮ ਪਿਆਰਾ, ਨਾਮ ਜਪੈ ਨੈ ਕਾਲ ਸੰਘਾਰਾ। ਹੇ ਪ੍ਰਭ ਹਰੋ ਬਿਪਤ ਜਗ ਪਾਰੀ, ਸ਼ਿਵ ਅਜ ਵਿਸ਼ਨੂੰ ਸ਼ਰਨ ਤੁਮਾਰੀ। ਸੁਣ ਅਰਦਾਸ ਕਰਤਾਰ ਹਮਾਰੀ, ਸਭ ਪੈ ਤੇ ਹਮ ਲਿਹੋ ਉਬਾਰੀ। ਸਭ ਜਗ ਪਾਪਨ ਚਿੱਤ ਲਾਇਓ, ਧਰਮ ਤਰਾ ਸੰਤਨ ਦੁਖ ਪਾਇਓ। ਹੇ ਗੁਰਦੁਖੀ ਤੁਹ ਰਜਤਾਨੀ, ਬਿਸ਼ਨ ਜੋਰ ਕਰ ਬਿਨੈ ਬਖਾਨੀ। ਆਪ ਵਿਆਪਕ ਏਕੋ ਸੋਈ, ਸੰਤਨ ਹੇਤ ਸਹਾਇਕ ਹੋਈ। ਤਨਕ ਮਾਤਰ ਤੁਹ ਰੂਪ ਨ ਪਾਈਅਤ, ਤਾਂ ਤੇ ਪਰਾ ਸਰਬ ਤੇ ਗਾਇਅਤ। ਦੋਹਰਾ ਜਗ ਕੀ ਹਾਲਤ ਜਾਣਿਓ, ਦੁਖੀ ਹੋਤ ਸਭ ਜੀਵ। ਮਾਇਆ ਕਰੋ ਦਰਸ਼ਨ ਦੇਹੋ, ਖਬਰ ਜੀਓ ਕੀ ਲੀਵ। ਬਿਨੈ ਕਰਤ ਸਭ ਦੇਵਤੇ, ਤਰਨੀ ਸੀਸ ਨਿਵਾਏ। ਬਿਸ਼ਨ ਆਦ ਕਰ ਜੋਰ ਕੈ,
रहे ध्यान मन लाए। सतगुरु परमात्मा जग के सृजनहार, शिव अज विष्णु शरण हम सबको लेहो उबार। चौपाई कोट सूरज मोहे प्रकाशा, अस चांदन की नौ सुखरासा, चंद्र कोट सम उजल ताई, पावन में सुस्रूप प्रगटाई। चंद्र कोट सम उजल ताई, पावन में स्वरूप प्रगटाई। बिजली लाख ना समता पावे, सर्व देव मिल आनंद पावे। तेज सहार सके को नाही, नैन मीचते सबके जाही। तुन गंभीर बादल अस नाही, एक प्रकाश दसो दिस माही। होत बाणी अचरज माना, दीस्त नहीं सत भगवाना। पई नव बाणी ते काला, मीठी सुर कोकर नह टाला। बिजल जिम प्रकाश तहासा, दृष्टि कछु ना होत बिलासा। अकाल मूर्त प्रगट्यो सद साचा, करता पुरख सबहू संगराचा। कोट सूर समता ने होई, चंद्र नखत्र क्या समलोई। भावना कै वस प्रगट होवा, महा आकाश प्रकाश सो जोवा। त्वै देवन की बेनती सुनकै, श्री अकाल सरगुण हो तुनकै। जो दुख पयो देव तर पारे, करो निवारण लगे न बारे। सीगर दुख धर्म का हरहूं, भक्त जान कर तुझ पर टरहूं। कछु अदे न वस्त तोते, जो नहीं दे जावे मोते। कछु अदे न वस्तु तोते, जो नहीं दे जावे मोते। मैं हो भक्ति वस सदीवा, आन जतन कर नहे मलीवा। दोहरा कई हजार बरसा बिशन, हर द्वार मंजार। तै तपसा भक्ति करी, मेरी प्रेम आधार। सो भक्ति प्रताप ते, मैं तू पए अपेद। जो मांगो सो देत हूं, देर ना लगे देद। यूं कृपाल महाकाल जी, बाणी पनी आकाश। हर हूं दुख दा स्वरूप तर, सुनो बिसन मम दास। चौपाई प्रथम स्वरूप गुरु नानक देवा, द्वितीया गुर अंगद आपेवा। तीजा अमर गुरु मैं होवा, चौथा रामदास गुरजोवा। पंचम गुर अर्जन सुखदाए, छेवां हर गोबिंद गुर पाए। सतवां गुर राय सरूपा, अष्टम श्री हर कृष्ण अनुपा। तेग बहादुर सतगुर नावा, श्री गुरु गोबिंद सिंह दसावा। श्री गुरु ग्रंथ साहिब पुन रच हूं, गुरता अपनी देवो सच हूं। दोहरा गुरु नानक ते आदलै, दसम गुरु मिरगिंद। आप रूप मैं तारियो, सुखी करो सब जिंद। बाणी गुरु बनाए कै, सब जुग तारण हार। धर्म खालसा रच पला, सूरबीर प्रभ प्यार। चौपाई दस रूप सतगुर मैं तारो, तिन को जाप करो सुर पारो। फिरे दुहाई एको मेरी, फिरे दुहाई एको मेरी। नाम जपे काटू तिस बेरी, मेरी इको दुहाई है, जेड़ा नाम जपेगा ओदी मैं बेरी कट दूंगा। पाओ भगत विचार प्यारा, जाए फलावो जगत मंजारा। एक वाहिगुरु चित सतनामा, जपावो गो सब नरबामा। गुर प्रसाद ग्रंथ गुर ज्ञाना, नाम दान सिंघन इशनाना। पंथ खालसा बली महाना,
अमृत पी लावो सुख दाना, दुष्ट राजन पकड़ पछाड़ो, दोए रूप तर जंग अखाड़ो, अष्टम रूप तर शांत रहाऊ, दोए मैं शांत वीर रस पाऊ, प्रथमे नाम जपाऊ सारे, अजर जरन फिर देहो सिखारे, आग्या सेवा सिखी परना, प्रेम गरीबी सुध आचरना, आग्या सेवा सिखी परना, प्रेम गरीबी सुध आचरना, दीनन की रखिया पह बाणी, ज्ञान प्रचंड पाना रिद पाणी, विराग स्वरूप अनुभव आनंदा, एक अकाल नाम पावंदा, हृदय ज्ञान मुख भक्ति वासा, वतन विराग करो प्रकाशा, प्रेम भक्त प्रचार कनेरा, तर है जीव न लागे देरा, शांत प्रेम गुरु ग्रंथ सो देही, नाम सत संगत रस लेही, रिद निर्वैर निरपौ सद होई, रूप तेज मैं खालस लोई, साबत सूरत केसा तारी, पंच ककार की रहत सवारी, साबत सूरत केसा तारी, पंच ककार की रहत सवारी, निर्विकार कुरहे अतना कोई, बाणी रसिया दुष्टन खोई, खालसा पंत ताहे को नामा, मेरो रूप प्रगट बल तामा, दुष्टन नास सदा सो करही, सबे शहीदी बाणी तरही, सबे शहीदी बाणी तरही, दोहेरा आप जंग करहु कने, दुष्ट होहे सब नास, धर्म जगत फैलाए हो अपना कर प्रकास, सुनहो सब सुर मुनि जन, मैं आवो तुद हेत, चोज तरन पर कर पले, धर्म तरा सुख देत, कल की कला मिटाए कै, शांत जगत वरताए, नाम भगत प्रचार कर, शांत वीर रस पाए, सब देवन आग्या दई, तरो जन्म जग जाए, सिख रूप तर देव सब, भारत भूम सुहाए, इहो आग्या देवन दई, पए सो अंतर ध्यान, बहु उस्तत विष्णु करी, नेत नेत वख्यान, कव्यो वाच चौपई, अचरज पए देवते सारे, आग्या पई न दर्शन हारे, शुक्र किया साचे करतारा, आग्या सिर पर लीनी तारा, अपने अपने ताम सिधारे, तरा तर्म परवासा तारे, विसन आनंद समाध लगाई, प्रभ को बेअंत बेअंत सो गाई, दोहरा सिख रूप देवन तरयो, आए तरा मजार, रिख मन त्रया समेत ही, सिख सिखनी सार, सिख रूप देवन तरयो, आए तरा मजार, रिख मन त्रया समेत ही, सिख सिखनी सार, वाहिगुरु जी का खालसा, वाहिगुरु जी की फतेह, वाहिगुरु, वाहिगुरु, वाहिगुरु। गुर पुरातन मात पित तप कथन, दोहेरा सच्चे हर की कथा को, सुनहो मीत हमार,
ਭਾਰਤ ਕੀ ਭੂਮੀ ਵਿਖੇ ਜਿਵਲੀਨੋ ਅਵਤਾਰ ਸੁਧ ਬੰਸ ਸੂਰਜ ਲਖੀ ਤਿਨਕੇ ਭਏ ਪਿਆਰ ਆਨ ਬੰਸ ਸ਼ੰਕਰ ਵਰਨ ਤਾਂਤੇ ਨਹਿ ਹਿਤ ਧਾਰ ਚੌਪਈ ਰਾਮ ਚੰਦਰ ਕੇ ਲਵ ਕੁਸ਼ ਨੰਦਾ ਜੰਗ ਭਏ ਤਿਨਕੇ ਸੋ ਬਿਲੰਦਾ ਕੁਸ਼ੀ ਹਾਰ ਕਾਂਸ਼ੀ ਚੱਲ ਗਏ ਬੇਦ ਪੜੇ ਬੇਦੀ ਤੇ ਭਏ ਬੇਦੀ ਕਾਲੂ ਤਕ ਬਹੁ ਤਪ ਬਹੁ ਕੀਨਾ ਤਾਂਤੇ ਹਰਜੀ ਪ੍ਰਗਟੇ ਚੀਨਾ ਲਵ ਬੰਸੀ ਤੋਂ ਰਾਜ ਸੋ ਪਾਇਓ ਬੇਦ ਪਾਠ ਕੀ ਭੇਟ ਸੋ ਆਇਓ ਸਨੌੜ ਦੇਸ ਲਵ ਬੰਸੀ ਗਏ ਵਿਆਹ ਭੂਮ ਕੀ ਤਨਜਾ ਲਏ ਤਿਨਕੇ ਪੁੱਤਰ ਨਾਮ ਤਰ ਕਾਂਖਾ ਸੋਢੀ ਰਾਏ ਜਗਤ ਮੇ ਭਾਖਾ ਸੋਡ ਬੰਸ ਤਿਹ ਦਿਨ ਤੇ ਹੋਈ ਭਏ ਹਰਦਾਸ ਭਗਤ ਪਿਤ ਸੋਈ ਪ੍ਰਾਤਾ ਭਰਤ ਰਾਮ ਕਾ ਜੋਈ ਪੁਸ਼ਕਰ ਤਖ ਨਾਮ ਸੁਤ ਦੋਈ ਤਖ ਤੇ ਤ੍ਰਿਹਣ ਬੰਸ ਅਭਰਾਮਾ ਫੇਰੂ ਚੰਦ ਭਗਤ ਸੁਖ ਤਾਮਾ ਛਤਰ ਕੰਨ ਕੇ ਸੁਤ ਦੋਇ ਜਾਏ ਪੱਲਣ ਰਾਏ ਤਨ ਕੇਤ ਸੁਹਾਏ ਪੱਲਣ ਤੇ ਪੱਲੇ ਪਲ ਬੰਸਾ ਤੇਜ ਪਾਨ ਭਗਤੀ ਅਵਦਵਤ ਅਵਤੰਸਾ ਸੂਰਮਤਾ ਕੇ ਪੁੰਜ ਬੜ ਹੋਏ ਸੂਰਮਤਾ ਕੇ ਪੁੰਜ ਬੜ ਹੋਏ ਅੰਮ੍ਰਿਤ ਰੂਪ ਪ੍ਰੇਮ ਲਿਹੋ ਜੋਏ ਗੁਰੂ ਬੰਸ ਤਾਂ ਦਿਨ ਤੇ ਹੂਆ ਸੁਧ ਬੰਸ ਇਹ ਪ੍ਰਗਟ ਸੁਣੂਆ ਗੁਰੂ ਮਾਤ ਪਿਤ ਤਪ ਕੀ ਗਾਥਾ ਕਹੀ ਨਾ ਜਾਏ ਹੈ ਬਹੁਤ ਅਕਾਥਾ ਰਾਖਤ ਬਰਤ ਸਤ ਸੰਤੋਖਾ ਬ੍ਰਹਮਚਾਰੀ ਜਿਨ ਬਿਸ ਕੋ ਸੋਖਾ ਹਰ ਹਰ ਨਾਮ ਪ੍ਰੀਤ ਸੰਗ ਕਰਤੇ ਜਨਕ ਰਾਜੇ ਸਮ ਗਿਆਨ ਕੋ ਧਰਤੇ ਹੋਰ ਕਰਮ ਸਭ ਹੀ ਮਨ ਤਿਆਗੇ ਪ੍ਰੇਮ ਮਗਨ ਹੋ ਸਿਮਰਨ ਲਾਗੇ ਬਹੁਤ ਬਰਸ ਬੀਤੇ ਇਸ ਪੰਥੀ ਦਰਸ਼ਨ ਬਿਨ ਸ਼ਾਂਤੀ ਨਹੀਂ ਆਤੀ ਪ੍ਰੇਮ ਸੰਗ ਜਪਤੇ ਹਰ ਨਾਮਾ ਪ੍ਰੇਮ ਸੰਗ ਬਸਤੇ ਹਰ ਨਾਮਾ ਵਾਸਦੇਵ ਗੋਬਿੰਦ ਅਭਿਰਾਮਾ ਐਸ ਹਿਰਦੈ ਠਾਣੀ ਇਨ ਤਪਸੀ ਮਰਹਿ ਦਰਸ ਬਿਨ ਦੇਖੇ ਜਪਸੀ ਪ੍ਰਾਣ ਸਿਥਲ ਪਏ ਰੰਗ ਨਾ ਟੂਟਾ ਚਾਹਤ ਦਰਸ਼ਨ ਮਨ ਰਸ ਘੂਟਾ ਸੋਵੈ ਮੂਲ ਨਾ ਖਾਣਾ ਆਵੈ ਸੋਵੈ ਮੂਲ ਨਾ ਖਾਣਾ ਖਾਵੈ ਅਨ ਦਿਨ ਨਾਮ ਕੀ ਓਟ ਜੀਵ ਆਵੈ ਆਸ ਇਨ ਹਾਲਤ ਦੇਖੀ ਸਵਾਮੀ ਅਦਿਸ਼ਟ ਤਾਨ ਅਦਿਸ਼ਟ ਟਾਨ ਹਰਿ ਅੰਤਰ ਜਾਮੀ ਨਿਰਾਕਾਰ ਤੇ ਸਰਗੁਣ ਭਇਓ ਸੁੰਦਰ ਆਜਾਨ ਬਹੁ ਪ੍ਰਗਟਿਓ ਨੇਤ ਨੇਤ ਜਿਨ ਬੇਦ ਬਤਾਵੈ ਬਿਸ਼ਨ ਬ੍ਰਹਮੈ ਨਦਰ ਨਾ ਆਵੈ ਸੋ ਅਗੋਚਰ ਪ੍ਰੇਮ ਅਧੀਨਾ ਮਾਤ ਪਿਤਾ ਦਰਸ਼ਨ ਪ੍ਰਭ ਕੀਨਾ ਕਰ ਬੰਦਨ ਲਖ ਵਾਰ ਆਨੰਦੇ ਪ੍ਰੇਮ ਮਗਨ ਮਨ ਮੋਹੇ ਮੁਕੰਦੇ ਮਾਤਾ ਪਿਤਾ ਦੋਏ ਕਰ ਜੋਰਾ ਉਸਤਤ ਕਰੀ ਉਛਾਹੇ ਨਾ ਥੋਰਾ ਦੋਹਰਾ ਤਬ ਅਕਾਲ ਪ੍ਰਸੰਨ ਹੈ ਕਹਿਓ ਵਰ ਲਿਹੋ ਮਾਂਗ ਪ੍ਰੇਮਾ ਭਗਤੀ ਵਸ ਕੀਓ ਮੋਕੋ ਤੁਮ ਵਡ ਭਾਗ ਤਬ ਅਕਾਲ ਪ੍ਰਸੰਨ ਹੋਵੈ ਕਹਿਓ ਵਰ ਲਿਹੋ ਮਾਂਗ
ਪ੍ਰੇਮਾ ਭਗਤੀ ਵਸ ਕੀਓ ਮੋਕੋ ਤੁਮ ਵਡ ਪਾਗ ਚੌਪਈ। ਮਾਤਾ ਪਿਤਾ ਕਰ ਜੋਰ ਉਚਾਰਾ ਪਤਿਤ ਉਧਾਰਨ ਬਿਰਦ ਤੋ ਤੁਮਾਰਾ। ਅਕਾਲ ਪੁਰਖ ਨੇ ਪ੍ਰਸੰਨ ਹੋ ਕੇ ਕਿਹਾ ਕਿ ਤੁਸੀਂ ਵਰ ਮੰਗੋ, ਤੁਸੀਂ ਮੈਨੂੰ ਪ੍ਰੇਮਾ ਭਗਤੀ ਨਾਲ ਵਸ ਕਰ ਲਿਆ ਹੈ। ਮਾਤ ਪਿਤਾ ਕਰ ਜੋਰ ਉਚਾਰਾ। ਮਾਤਾ ਪਿਤਾ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਪਤਿਤ ਉਧਾਰਨ ਬਿਰਧ ਤੁਮਾਰਾ, ਤੁਹਾਡਾ ਬਿਰਧ ਪਤਿਤ ਉਧਾਰਨ ਵਾਲਾ ਹੈ। ਹਮਕੋ ਦਰਸ਼ਨ ਕੀ ਸਦ ਚਾਹ, ਆਪ ਸਦਾ ਦ੍ਰਿਸ਼ਟੋ ਜਗ ਸਾਹ। ਇੱਛਾ ਪੂਰਨ ਕਾਜ ਸੁਆਮੀ, ਘਟ ਘਟ ਮੈਂ ਜੋ ਅੰਤਰ ਜਾਮੀ। ਆਪਣੀ ਮਾਇਆ ਆਪ ਬਿਥਾਰੀ, ਜੋਤ ਸਰੂਪ ਅਖੰਡ ਅਪਾਰੀ। ਨਾਨਾ ਰੂਪ ਤਰੇ ਜਗ ਮਾਹੀ, ਏਕੋ ਆਪ ਅਲੇ ਪਰਹਾਹੀ। ਗੁਰੂ ਰੂਪ ਤਰ ਦਰਸ਼ਨ ਦੀਆ, ਸਦਾ ਅਜਨਮ ਸਹਿ ਪੰਥੀਆ। ਮਾਤਾ ਪਿਤਾ ਪ੍ਰਸੰਨ ਸੋ ਪਏ, ਨਾਨਕ ਗੁਰੂ ਪ੍ਰਭੂ ਪ੍ਰਗਟੇ। ਦਸ ਰੂਪਿਓ ਧਰੇ ਗੁਸਾਈ, ਕੋਟ ਬ੍ਰਹਮੰਡ ਕੋਠਾ ਗੁਰਸਾਈ। ਦਸ ਰੂਪ ਇਓ ਧਰੇ ਗੁਸਾਈ, ਕੋਟ ਬ੍ਰਹਮੰਡ ਕੋਠਾ ਗੁਰਸਾਈ। ਆਪਣੇ ਆਪ ਤੇ ਜਗਤ ਉਪਾਇਆ, ਦਸ ਗੁਰ ਰੂਪ ਆਪੇ ਪ੍ਰਗਟਾਇਆ। ਆਪੇ ਤਾਰਿਓ ਰੂਪ ਸਬਾਇਆ, ਆਪ ਅਰੂਪ ਅਨਾਮ ਸਦਾਇਆ। ਮਾਤਾ ਪਿਤਾ ਅਨੰਦਤ ਹੋਏ, ਹਰ ਦਰਸ਼ਨ ਤੇ ਸਭ ਸੁਖ ਸਭ ਦੁਖ ਖੋਏ। ਮਾਤਾ ਪਿਤਾ ਅਨੰਦਤ ਹੋਏ, ਹਰ ਦਰਸ਼ਨ ਤੇ ਸਭ ਦੁਖ ਖੋਏ। ਦਸ ਗੁਰ ਰੂਪ ਅਜੂਨੀ ਤਾਰੇ, ਨਾਮ ਜਪਾਏ ਜੀਵ ਸਭ ਤਾਰੇ ਦੋਹਰਾ। ਕੌਤਕ ਨਾਨਾ ਬਿਦ ਕਰੇ, ਅੰਤ ਨ ਆਵਤ ਕੋਏ। ਜਿਵ ਬੁਲਾਇਓ ਤਿਵ ਬੋਲਿਓ, ਬੁਲਾਵਣ ਹਾਰਾ ਸੋਏ। ਸਤਿਗੁਰ ਕੇ ਉਪਦੇਸ਼ ਕੋ ਕਹਿ ਨਾ ਸਾਰੇ ਜਾਹੇ। ਜੀਵਨ ਸਫਲਾ ਕਰਨ ਕੋ ਨਿਤ ਮਨਾ ਗੁਣ ਗਾਹੇ। ਸਵਈਆ ਦਰਸ਼ਨ ਦੇਹੋ ਦਇਆ ਕਰਕੇ, ਗੁਰੂ ਨਾਨਕ ਜੀ ਮਮ ਪ੍ਰਾਣ ਆਧਾਰਾ। ਦਰਸ਼ਨ ਦੇਹੋ ਦਇਆ ਕਰਕੇ, ਗੁਰੂ ਨਾਨਕ ਜੀ ਮਮ ਪ੍ਰਾਣ ਆਧਾਰਾ। ਪ੍ਰੇਮ ਪ੍ਰਤੀਤ ਤੇ ਨਾਮ ਵਸੈ ਮਨ, ਪਤਿਤ ਉਧਾਰਨ ਬਿਰਧ ਤੁਮਾਰਾ। ਗੁਰੂ ਨਾਨਕ ਜੀ ਮੇਰੇ ਪ੍ਰਾਣਾ ਦੇ ਆਧਾਰ, ਦਇਆ ਕਰਕੇ ਦਰਸ਼ਨ ਦੇਹੋ, ਮੇਰੇ ਮਨ ਵਿਚ ਪ੍ਰੇਮ ਪ੍ਰਤੀਤ ਵਸ ਜਾਵੇ। ਪਤਿਤ ਉਧਾਰਨ ਬਿਰਧ ਤਿਹਾਰਾ, ਤੁਹਾਡਾ ਬਿਰਧ ਪਤਿਤ ਉਧਾਰਨ ਵਾਲਾ ਹੈ। ਸਿੱਖ ਕਹਿ ਤੁਮਰੋ ਜਗ ਮੈਂ ਮਨ, ਰਹਿਤ ਨਹੀਂ ਤੁਹਿ ਰਾਖਣ ਹਾਰਾ। ਸ੍ਰੀ ਦਸਮੇਸ਼ ਕਰੋ ਕਰੁਣਾ, ਗੁਰ ਅੰਤਰ ਬਾਹਰ ਹੋਏ ਦਿਦਾਰਾ। ਸ੍ਰੀ ਦਸਮੇਸ਼ ਕਰੋ ਕਰੁਣਾ, ਗੁਰ ਅੰਤਰ ਬਾਹਰ ਹੋਏ ਦਿਦਾਰਾ। ਸ੍ਰੀ ਗੁਰਮੁਖ ਪ੍ਰਕਾਸ਼ ਗ੍ਰੰਥੇ ਅਵਤਾਰ ਧਾਰਨ ਦਾ ਕਾਰਨ ਦੇਵਤਿਆਂ ਦੀ ਅਰਦਾਸ, ਅਕਾਲ ਦੀ ਆਗਿਆ, ਮਾਤਾ ਪਿਤਾ ਦਾ ਤਪ ਵਰਣਨ, ਦੂਜਾ ਧਿਆਇ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।